सोशल ऑडिट ग्राम सभा मनरेगा की टीम सुजानपुर ब्लॉक के 2 दिन के दौरे पर है। यहां वह लोगों को मनरेगा के कार्यों के बारे में जागरूक करेंगे, जिसके तहत आज डायरेक्टर एचएल बहल की अगुवाई में गांव डडवा में गांव के सरपंच अवतार सिंह, सदस्य तारा कुमार, विजय कुमार की अध्यक्षता में टीम ने लोगों को मनरेगा स्कीमों के बारे में जागरूक किया। वह मनरेगा के अंतर्गत करवाए गए कार्यों की जांच की। वहीं टीम की तरफ से मनरेगा में काम करने वाले कर्मियों की घर घर जाकर वेरिफिकेशन भी की गई। मेरा नाम अजय ठाकुर और मेरे नाल जिहड़े सहयोगी आए दीपक सरोटिया जी, असीं SID मोहाली चंडीगढ़ तो सोशल ऑडिट MG नरेगा डिपार्टमेंट तो आए हैं। असीं पिंड डडमा दे विच साल 18-19 का सोशल ऑडिट कर रहे हैं, जिहदे विच 18-19 दे जिहड़े काम होए आ उन्हां दी चैकिंग कीती गई। सरपंच और पंचां नूं नाल लै के मौके ते जाके असीं चैक कीती, मेजरमेंट कीती और लोकां दे जिहड़े कार्ड सीगे जिन्हां वर्करां ने नरेगा 'च काम कीता सीगा उहनां दा डोर टू डोर जाके वेरीफिकेशन कीती गई। ਉਹਨਾਂ ਦੇ ਜਿਹੜੇ ਹੱਕ ਸੀਗੇ, ਉਹਨਾਂ ਦੇ ਜਿਹੜੇ ਕਾਰਡ ਬਣਾਉਣ ਦੀਆਂ ਜ਼ਿੰਮੇਵਾਰੀਆਂ ਸੀਗੀਆਂ ਉਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਉਸ ਤੋਂ ਬਾਅਦ ਆ ਗਿਆ ਅੱਜ ਸਾਡਾ 3rd ਦਿਨ ਜਿਹੜਾ, ਅੱਜ ਇੱਥੇ ਪਿੰਡ ਦਾ ਇਜਲਾਸ ਕੀਤਾ ਗਿਆ ਜਿਹਦੇ 'ਚ ਪਿੰਡ ਦੇ ਵੋਟਰ ਸੂਚੀ 'ਚ ਜਿੰਨੇ ਵੀ ਨਾਗਰਿਕ ਹੈਗੇ ਆ, ਗ੍ਰਾਮ ਸਭਾ ਦੇ ਮੈਂਬਰ ਨੇ, ਪੰਚ ਸਰਪੰਚ ਸਾਰਿਆਂ ਨੂੰ ਬੁਲਾ ਕੇ ਖੁੱਲ੍ਹਾ ਇਜਲਾਸ ਕੀਤਾ ਗਿਆ, ਜਿੱਥੇ ਬੈਠ ਕੇ ਲੋਕਾਂ ਨੂੰ ਨਰੇਗਾ ਬਾਰੇ ਜਾਗਰੂਕਤਾ ਦਿੱਤੀ ਗਈ ਵੀ ਕਿਵੇਂ ਕਾਰਡ ਬਣਾਉਣੇ ਆ, ਉਹਦੇ ਅਧਿਕਾਰ ਕੀ ਹੈ, ਕਿੱਦਾਂ ਅਸੀਂ ਇਹਦੇ 'ਚ ਕੰਮ ਲੈ ਸਕਦੇ ਹਾਂ। ਲੋਕਾਂ ਦੀਆਂ ਜਿਹੜੀਆਂ ਮੁੱਢਲੀਆਂ ਸਮੱਸਿਆ ਸੀਗੀਆਂ ਉਹਨਾਂ ਦਾ ਮੌਕੇ 'ਤੇ ਨਿਪਟਾਰਾ ਕੀਤਾ ਗਿਆ। ਸਰ ਕੀ ਫਾਇਦਾ ਹੋਏਗਾ ਲੋਕਾਂ ਨੂੰ ਇਹਨਾਂ ਕਾਰਡ? ਇਹਦਾ ਫਾਇਦਾ ਇਹ ਕਿ ਜਿਹੜਾ ਇੱਕ ਐਕਟ ਬਣਾਇਆ ਗਿਆ 2005 ਦੇ ਵਿੱਚ, ਜਿਹਦੇ ਵਿੱਚ ਕਿ ਕਾਨੂੰਨ ਇਹ ਕਹਿੰਦਾ ਕਿ ਪਿੰਡ ਦੇ ਵਿੱਚ ਪਿੰਡ ਦੇ ਲੋਕਾਂ ਨੂੰ ਹਰ ਪਰਿਵਾਰ ਨੂੰ 100 ਦਿਨ ਦਾ ਰੋਜ਼ਗਾਰ ਦਿੱਤਾ ਜਾਏ, ਜਿਹਦੇ ਵਿੱਚ ਉਹਨਾਂ ਦਾ ਇੱਕ ਕਾਰਡ ਬਣਦਾ ਜਿਹੜਾ ਫ੍ਰੀ ਆਫ ਕੋਸਟ ਬਣਦਾ, ਮਹਾਤਮਾ ਗਾਂਧੀ ਕੌਮੀ ਰੋਜ਼ਗਾਰ ਗਰੰਟੀ ਐਕਟ ਦੇ ਅਧੀਨ ਇੱਕ ਜੋਬ ਕਾਰਡ ਬਣਦਾ ਇੱਕ ਪਰਿਵਾਰ ਦਾ, 18 ਸਾਲ ਤੋਂ ਉੱਪਰ ਜਿਹਦੀ ਏਜ ਆ ਉਹਦੇ ਨਾਂ 'ਤੇ ਤੁਸੀਂ ਬਣਵਾ ਸਕਦੇ ਹੋ, ਤੁਹਾਡੇ ਪਰਿਵਾਰ ਦਾ 18 ਸਾਲ ਤੋਂ ਜਿੰਨੇ ਵੀ ਉੱਪਰ ਦੇ ਜੀ ਹੈ ਉਹਦੇ ਵਿੱਚ ਜਾ ਕੇ ਮਿਲ ਕੇ ਕੰਮ ਕਰ ਸਕਦੇ ਹਾਂ ਔਰ 100 ਦਿਨ ਦਾ ਕੰਮ ਕਰਦਾ, ਜਿਹਦੇ ਵਿੱਚ ਹਰ ਪਰਿਵਾਰ ਅਗਰ 100 ਦਿਨ ਦਾ ਕੰਮ ਕਰਦਾ ਤਾਂ 241 ਰੁਪਏ ਜਿਹੜਾ ਉਹਨਾਂ ਨੂੰ ਮਾਣ ਭੱਤਾ ਦਿੱਤਾ ਜਾਂਦਾ, ਉਹਦੇ ਵਿੱਚ ਉਹ ਜਾ ਕੇ ਆਪਣਾ 24,100 ਰੁਪਈਆ ਕਮਾ ਸਕਦੇ ਆ। ਔਰ ਪਿੰਡ ਦੇ ਵਿੱਚ ਔਰ ਨਾਲ ਦੇ ਪਿੰਡਾਂ ਦੇ ਵਿੱਚ ਨਹਿਰੀ ਮਹਿਕਮਾ, ਜੰਗਲਾਤ ਮਹਿਕਮਾ, ਨਰਸਰੀ ਦੇ ਵਿੱਚ ਫੋਰੈਸਟ ਮਹਿਕਮਾ, ਬਹੁਤ ਸਾਰੇ ਇਹਦੇ 'ਚ ਜਿਹੜੀਆਂ ਹੈਗੀਆਂ ਉਹਦੇ ਵਿੱਚ ਤੁਸੀਂ ਕੰਮ ਕਰ ਸਕਦੇ ਹੋ। ਔਰ ਇਹਦੇ 'ਚ ਸਭ ਤੋਂ ਵੱਡੀ ਇਹਦੇ 'ਚ ਖਾਸੀਅਤ ਇਹ ਹੈ ਕਿ ਇਹਦੇ 'ਚ ਜਾਤ ਪਾਤ ਨਹੀਂ, ਹਰ ਵਰਗ ਦੇ ਲੋਕਾਂ ਨੂੰ ਇਹਦੇ 'ਚ ਕੰਮ ਦਿੱਤਾ ਜਾਂਦਾ ਅਤੇ ਲੋਕ ਇਹਦੇ 'ਚ ਵੱਧ ਤੋਂ ਵੱਧ ਲੋਕ ਹਿੱਸਾ ਲਿਆ ਔਰ ਲੋਕ ਕਾਫੀ ਜ਼ਿਆਦਾ ਐਕਸਾਈਟਡ ਨੇ ਅੱਗੇ ਇਹਦੇ 'ਚ ਨਰੇਗਾ 'ਚ ਕੰਮ ਕਰਨ। ਔਰ ਇਹਦਾ ਜਿਹੜਾ ਨੈਕਸਟ ਅਸੀਂ ਪ੍ਰੋਸੀਜਰ ਪਵਾਵਾਂਗੇ, ਗ੍ਰਾਮ ਸਭਾ ਕਰਵਾ ਕੇ ਜਿਹੜੇ ਵੀ ਕੰਮ ਹੋਣਗੇ ਉਹਨਾਂ ਦਾ ਮੌਕੇ 'ਤੇ ਅਸੀਂ ਕੰਮ ਪਵਾ ਕੇ ਸਰਕਾਰ ਨੂੰ ਭੇਜਾਂਗੇ, ਫਿਰ ਉਹ ਤੁਹਾਡੇ ਪਿੰਡ 'ਚ ਕੰਮ ਆਉਣਗੇ, ਲੋਕ ਇੱਥੇ ਪਿੰਡ 'ਚ ਕੰਮ ਕਰਨਗੇ। ਜਿਹੜਾ ਸਾਡੇ ਚੰਡੀਗੜ੍ਹ ਟੀਮ ਜਿਹੜੀ ਆਈ ਹੈ ਨਰੇਗਾ ਵੱਲੋਂ, ਚੰਡੀਗੜ੍ਹ ਟੀਮ ਸਾਡੇ ਕੰਨਾ ਵਿਜੇ ਮੈਂਬਰ ਰੂਪ ਮੈਂਬਰ ਨਾਲ ਅਸੀਂ ਡੋਰ ਟੂ ਡੋਰ ਜਾਈਏ ਮਹਿਕਮੇ ਕੰਨਾ, ਇਹਦੇ ਕਾਰਡ ਚੱਕ ਕੀਤੇ ਨੇ ਔਰ ਜਿਹੜੇ ਵੀ ਕੰਮ 18-19 ਦੇ ਜੋ ਵੀ ਕੰਮ ਹੋਏ ਨੇ ਉਹ ਅਸੀਂ ਗਲੀਆਂ ਗੁਲੀਆਂ ਸਾਰਿਆਂ ਨੇ ਚੈੱਕ ਕਰਾਈਆਂ ਨੇ ਅਤੇ ਮਹਿਕਮੇ ਵੱਲੋਂ ਅੱਗੇ ਇਹਨਾਂ ਜਾਣਕਾਰੀ ਦੇਣੀ ਸਾਨੂੰ ਵੀ ਕਿੱਦਾਂ ਕਿੱਦਾਂ ਨਰੇਗਾ ਦਾ ਕੰਮ ਕਰਨਾ ਹੈ ਅਤੇ ਵੀ ਅਸੀਂ ਤਾਂ ਸੋਚਦੇ ਹਾਂ ਵੱਧ ਤੋਂ ਵੱਧ ਨਰੇਗਾ ਦਾ ਕੰਮ ਹੋਵੇ ਅਤੇ ਸਹੀ ਢੰਗ ਦਾ ਕੰਮ ਹੋਵੇ। ਅਸੀਂ ਤਾਂ ਇਹਨਾਂ ਦੇ ਰਿਕੁਐਸਟ ਹੀ ਕਰਨੀ ਆ ਵੀ ਇਹਦੇ ਜਿੰਨੇ ਵੀ ਆਉਣ ਗਲੀਆਂ ਗੁਲੀਆਂ ਇਹਨਾਂ ਹੀ ਉਹਦੇ 'ਚ ਆਪਣੇ ਐਂਟਰੀ ਕਰਾਉਂਦੇ ਹਾਂ। ਇਸ ਤੋਂ ਇਲਾਵਾ ਨਵੇਂ ਕਾਰਡ ਵੀ ਬਣਾਏ ਜਾਣਗੇ? ਹਾਂ, ਨਵੇਂ ਕਾਰਡ ਅਸੀਂ 18 ਸਾਲ ਤੋਂ ਜਿੰਨੇ ਵੀ ਹੈਨ ਉੱਪਰ ਹਰ ਜਾਤ ਦਾ ਉਹਦਾ ਜਾਤ ਦਾ ਕੋਈ ਸੰਬੰਧ ਨਹੀਂ, ਹੁਣ ਨਵੇਂ ਕਾਰਡ ਵੱਧ ਤੋਂ ਵੱਧ ਬਣਾ।